देखो इधर हो जाओ, चक्कर थोड़ी इधर हो जाए, इधर हो जाओ, फिर बूढ़ा पैंदा। मेरे दोबारा नहीं बनाना, जल्दी जल्दी फिट करना है, ठीक है। थोड़ा दे यार, मैं उदा ही ठोकता था। ਕੰਮ ਮੈਂ ਤੈਨੂੰ ਅੱਗੇ ਹੀ ਕਿਹਾ ਸੀਗਾ, ਕੰਮ ਖਰਾਬ ਹੋ ਗਿਆ। ਕਿਹੜਾ? ਹਾਂਜੀ ਫਾਇਦਾ ਕੋਈ ਨਹੀਂ ਹੈ।
ਆ ਮੇਰੀ ਦਵਾਈ ਲੈ ਕੇ ਦੇਣਾ ਬਸ ਲਾਹੌਰ ਵਾਲਾ ਨਹੀਂ ਆਪਾਂ ਨਹੀਂ ਬਣਾਏ ਯਾਰ, ਲਾਹੌਰ ਵਾਲਾ ਇਹ ਸਾਡਾ ਚਾਹੀਦਾ ਇਦਾਂ ਯਾਰ। ਦੀਆਂ ਆਹੋ। ਪੇਨਾ 10,000 ਰੁਪਏ ਦਾ ਮੈਂ ਨਖਰ ਨਹੀਂ ਕਰਦਾ ਤੇ ਕਰ ਲੈ ਇੱਥੇ ਤਾਂ ਬੰਦ ਘਰ ਕਿਥੋਂ ਕੌਣ ਲੈ ਕੇ ਆਇਆ ਤੁਸੀਂ ਲੈ ਕੇ ਗਏ ਤੇ ਮੈਂ ਤੇ ਨਵਾਂ ਲੈਂਦਾ ਆਪਣੇ ਬੜਾ ਨਵਾਂ ਲੈਂਦਾ ਮੇਰਾ ਉਹ ਲੈ ਕੇ ਦੁਕਾਨ ਲੈ ਕੇ ਯਾਰ ਇੱਕ ਲੈ ਲੈ ਯਾਰ ਇੱਕ ਮਿੰਟ ਪੌਣੇ 2 ਕਿਲੋ ਦਾ ਪੀਸ ਆ ਪੌਣੇ 2 ਕਿਲੋ ਪੀਸ ਠੀਕ ਆ ਤੇ 315 ਦਾ ਗਰਮ ਦੇਣਾ ਤੇ 400 ਹੁਣ ਨਿਕਲ